सत श्री अकाल जी, वेलकम टू इन्फो पंजाब चैनल। इन्फो पंजाब चैनल ते तुहाडा स्वागत है। अज दे इस वीडियो विच असीं तुहाडे लई लैके आए हाँ कि जो तुसीं पीपीए पेमेंट्स कीतियां ने, जो तुसीं ग्रांटां खर्चों तो बाद पीपीए पेमेंट स्लिप कढ़वा के बैंकां विच जमा करवा के आए हो, उन्हां दी क्लीयरेंस हो गई है या नहीं, कि तुहाडे पैसे बैंडर दे खाते विच ट्रांसफर हो गए हन या नहीं। सो ये जानकारी तुसीं कित्थों प्राप्त करनी है, कित्थों खोल के पता करना है कि मेरी क्लीयरेंस होई या नहीं। इस तों इलावा हाउ टू डाउनलोड कैश बुक, कि तुसीं जो कैश बुक है वो किस तरह डाउनलोड करनी है, क्योंकि तुसीं ग्रांटा खर्चे तो बाद कैश बुक भी लिखनी हुंदी है, और कैश बुक लिखने समय आपां जरूरत पैंदी है कि किस दिन ग्रांट आई, कदों ग्रांट खर्ची गई, ठीक है जी, और किन्ने पैसे साडे अकाउंट बचे। ये सारी जानकारी थोनू जो है कैश बुक तो ही पता लग सकती है। सो कैश बुक तुसीं किस तरह डाउनलोड करनी है, इहदी जानकारी थोनू इस वीडियो राहीं देण जा रहे हैं। पर आप जी नूं रिक्वेस्ट है इस चैनल नूं, जिसका नाम है इन्फो पंजाब, इसनों सबसक्राइब जरूर कर लियो और नाल बने बैल आइकन दबा दियो, क्योंकि असी तुहाडे लई इसी तरह के बहुत ज़्यादा इंपोर्टेंट वीडियो आने वाले समय में लैके आते रहेंगे। जिमें कि अपने स्कूलों के कंप्यूटर आए हुए हैं, सो उन्हें कंप्यूटर उपर पासवर्ड किमें लगाना है, उन्हें कंप्यूटर में यूजर किमें क्रिएट करने हैं, और कि सॉफ्टवेयर हैं जरूरी जो आप इन्हों कंप्यूटर में इंस्टॉल करने हैं, ताकि अपना कंप्यूटर सिस्टम बहुत वधिया तरीके वर्क करे। सो ये सारी जानकारी तुहाडे लई असी वीडियोज़ की मदद नाल इस चैनल उपर ही लैके आवांगे। सो इसलिए इस चैनल नूं सबसक्राइब जरूर कर लियो, ताकि कोई भी वीडियो जिवें ही असीं अपलोड करते हैं तुहाडे कोल नोटिफिकेशन की मदद नाल वह सब तो पहला पहुँच सके। चलो जी, आपां हुण शुरू करते हैं। सो सब तो पहला तुसीं की करना है, अपने मोबाइल उपर जाके PFMS पोर्टल की जो है वैबसाइट खोल के लॉगिन दे विच जाके जो DO की ID है, जो DO की ID है उस विच लॉगिन कर लेना है। तो सब तो पहला आपां DO की इत्थे ID फिल करांगे। सो तुसीं अपनी जो DO की ID भर लेनी है, और उपर तुसीं देखो कि लिखे आ रहा है 2022 तेई, तुसीं इत्थों भी क्लिक करके जो पिछला सैशन है 21/22 इसनों कर लेना है। सो हुण देखो लॉगिन ID विच आ रहा है 21/22 सैशन, और तुसीं अपनी DO ID भर ली है और लॉगिन उपर क्लिक कर देना है। सो लॉगिन करते ही तुहाडे सामने तुहाडी जो DO की ID है खुल जाएगी। सो सब तो पहला आपां चैक करन जा रहे हैं कि जो आपां PPA पेमेंट स्लिप कट्टी है, जो आप बैंक में जमा करवा के आए हैं, कि वो अपनी क्लीयर हो गई या नहीं। तो ये पता करने लिए आप की करेंगे, आप सब तो पहले जावांगे जी रिपोर्ट्स उपर। तुसी रिपोर्ट्स नूं क्लिक कर लेना है। जिस तरह ही तुसी रिपोर्ट नूं क्लिक करोगे, कुछ इस तरह का इंटरफेस तुहाडे मोबाइल उपर खुल जाएगा। सो इहदे विच तुसी देखो उपर लिखे आ रहा है ई पेमेंट। सो तुसी इस ई पेमेंट नूं टिक कर लेना है। सो जिस तरह ही तुसी ई पेमेंट नूं टिक करोगे, तो तुहाडे सामने कुछ होर नाम खुल जाएंगे। पर तुसी की करना है, जो फस्ट नंबर की ऑप्शन है EP04 ई पेमेंट डेबिट एंड क्रेडिट स्टेटस डिटेल, तुसीं इस डिटेल नूं क्लिक करके खोल लेना है। सो जिस तरह तुसीं इसनों खोलोगे, तो कुछ इस तरह का इंटरफेस तुहाडे फोन के उपर, तुहाडे मोबाइल के उपर खुल जाएगा। सो तुसीं देख रहे हो कि हुण इहदे विच जो ये खुलिया है इंटरफेस, इहदे विच सर्च बेस्ड ऑन तुसीं किस तरह की सर्च करना चाहते हो, एक लिखा है स्कीम और दूसरा लिखा है एडवाइस नंबर। तो तुसीं एडवाइस नंबर उपर क्लिक कर लेना है। सो जिस तरह तुसीं एडवाइस नंबर पर क्लिक करोगे, सो जो इंटरफेस जो खुलिया सी वो चेंज हो गया, कुछ इस तरह का हो जाएगा। तुसीं कोई इसनों ध्यान नाल देख लो। सो हुण इस तो बाद आपां की करना है, देखो पहले नंबर लिखा एडवाइस नंबर। सो इत्थे आपां पेमेंट एडवाइस नंबर जो आपां पे स्लिपां कट्टियां सीगियां उन्होंने उपर लिखा सी, तुसीं इत्थे पेमेंट एडवाइस नंबर लिख देना है। सो किसी भी ग्रांट दे सारी ग्रांट का पेमेंट एडवाइस नंबर अलग अलग है। सो मैं किसी एक ग्रांट का इत्थे पेमेंट एडवाइस नंबर लिखने जा रहा हां, जिसनों कि आपां सर्च करांगे। सो पेमेंट एडवाइस नंबर लिखण तो बाद हुण अगली ऑप्शन आ रही है जी फाइनैशियल ईयर की। सो इत्थे फाइनैशियल ईयर 2022-23 सिलेक्ट होया होया है, तुसी इसनों पिछला फाइनैशियल ईयर करना है। सो तुसी इसनों 21/22 कर सकते हो, इतों 21/22 कर देना है जी। और इस तो बाद आ रहा जी ट्रांजैक्शन टाइप। ट्रांजैक्शन टाइप के विच बहुत सारी ऑप्शन खुलनगियां क्लिक करने तो बाद, पर तुसी किस ऑप्शन पर क्लिक करना है, तुसी अगर बच्चों के खातों में पैसे पाए ने मिड डे मील के पैसे, तो बच्चे बेनीफिशरी से, तो एजेंसी टू बेनीफिशरी की ऑप्शन पर क्लिक करना है। अगर तुसी वेंडर के खाते में पैसे पाए ने, तो एजेंसी टू वेंडर के खाते उपर जो ये क्लिक कर देना है। सो हुण तुसीं देख सकते हो कि जो अगली ऑप्शन आ रही है स्कीम की ऑप्शन आ रही है। सो पहला की हुंदा सी, जदों आपां बच्चें दे अकाउंट विच जां बैंडर दे अकाउंट विच पैसे ट्रांसफर करदे सी, तां स्कीम नूं टच करदे ही उह स्कीम्स खुल जांदियां सीगियां। जिस तरह अगर आपां समग्र सिक्ख्या अभियान दे पैसे ट्रांसफर करने आ, तां टच कर दी स्कीम नूं, इत्थे PV 262 लिखे आ जांदा सी आपां उहनूं टच करके, जां मिड डे मील दे PV 67 लिखे आ जांदा सीगा, तां आपां उस अकॉर्डिंग अपनी स्कीम सिलेक्ट कर लैंदे सी कि किस स्कीम दा इह कम कर रहे हां। पर हुण इत्थे आपां नूं मैनुअली फिल करना पैणा है। सो तुहाडी सहूलत दे लई मैं नाल इत्थे स्क्रीनशॉट ऐड कर रहा, तुसीं इत्थों देख सकते हो कि तुहाडी स्कीम का नंबर की है, क्योंकि हाई स्कूल और एलीमेंट्री स्कूल और प्राइमरी स्कूल और मिड डे मील इन सब दे अलग अलग नंबर है। सो असीं इत्थे जो काम कर रहे हैं समग्र सिक्ख्या का कर रहे हैं प्राइमरी स्कूल वालों कर रहे हैं, तो इत्थे PV
ਜਿੱਦਾਂ ਹੀ ਅਸੀਂ 260 ਲਿਖਣਾ ਸ਼ੁਰੂ ਕਰਾਂਗੇ ਸੋ ਨੀਚੇ ਨਾਮ ਸ਼ੋ ਹੋਣ ਲੱਗ ਜਾਂਦੇ ਦੇਖੋ ਟੱਚ ਕਰਨ ਤੋਂ ਬਾਅਦ ਸੋ ਇਹ ਨਾਮ ਸ਼ੋ ਹੋਣ ਲੱਗ ਗਏ ਨੇ ਸੋ ਜਿੱਦਾਂ ਹੀ ਮੈਂ 2 ਦੱਬੂੰਗਾ ਹੋਰ ਨਾਮ ਸ਼ੋ ਹੋਣ ਲੱਗ ਜਾਣਗੇ ਔਰ 6 ਦੱਬੂੰਗਾ ਤਾਂ ਆਪਾਂ ਉਹਦੇ ਨੇੜੇ ਨੇੜੇ ਪਹੁੰਚਦੇ ਜਾਵਾਂਗੇ ਸੋ ਦੇਖੋ ਉੱਥੇ ਲਿਖਿਆ ਰਿਹਾ PB262 ਸਮਗਰਾ ਸਿੱਖਿਆ ਅਭਿਆਨ ਇਸ ਨੂੰ ਮੈਂ ਟੱਚ ਕਰਕੇ ਸਿਲੈਕਟ ਕਰ ਲੈਣਾ ਤਾਂ ਤੁਸੀਂ ਵੀ ਇਸ ਤਰ੍ਹਾਂ ਜੋ ਆਪਣੀ ਸਕੀਮ ਹੈ ਇਸ ਨੂੰ ਟੱਚ ਕਰਕੇ ਸਿਲੈਕਟ ਕਰ ਲੈਣਾ ਹੈ ਔਰ ਨੀਚੇ ਸਟੇਟ ਆਲ ਲਿਖਿਆ ਰਿਹਾ ਤੁਸੀਂ ਇੱਥੋਂ ਸਟੇਟ ਸਿਲੈਕਟ ਵੀ ਕਰ ਸਕਦੇ ਹੋ ਸੋ ਵੈਸੇ ਆਲ ਲਿਖਿਆ ਰਿਹਾ ਤਾਂ ਆਲ ਹੀ ਰਹਿਣ ਦਿਓ ਸੋ ਇਸ ਨੂੰ ਟੱਚ ਕਰਨ ਤੋਂ ਕੁਛ ਨਹੀਂ ਕਰਨਾ ਇਹਦੇ ਵਿੱਚ ਔਰ ਅੱਗੇ ਤੁਸੀਂ ਵਿਊ ਰਿਪੋਰਟ ਉੱਪਰ ਸਿਲੈਕਟ ਕਰ ਲੈਣਾ ਸੋ ਵਿਊ ਰਿਪੋਰਟ ਕਰਨ ਤੋਂ ਬਾਅਦ ਇੱਕ ਤਰ੍ਹਾਂ ਦੀ ਪ੍ਰੋਸੈਸਿੰਗ ਚੱਲ ਪਵੇਗੀ ਪ੍ਰੋਸੈਸਿੰਗ ਪੂਰਾ ਹੋਣ ਤੋਂ ਬਾਅਦ ਨੀਚੇ ਨਾਮ ਖੁੱਲ ਜਾਣਗੇ ਸੋ ਤੁਸੀਂ ਦੇਖ ਸਕਦੇ ਹੋ ਕਿ ਮੈਂ ਜੋ ਐਡਵਾਈਸ ਨੰਬਰ ਉੱਪਰ ਫਿਲ ਕੀਤਾ ਸੀਗਾ ਇਹ 9,332 ਰੁਪਏ ਵਾਲੀ ਗ੍ਰਾਂਟ ਦਾ ਸੀਗਾ ਸੋ ਉਸ 9,332 ਰੁਪਏ ਦੀ ਗ੍ਰਾਂਟ ਦਾ ਜੋ ਸਾਰਾ ਸਟੇਟਸ ਹੈ ਨੀਚੇ ਖੁੱਲ ਗਿਆ ਤੁਸੀਂ ਇਸ ਨੂੰ ਇਸ ਤਰ੍ਹਾਂ ਅੱਗੇ ਨੂੰ ਸਕਰੋਲ ਡਾਊਨ ਕਰਕੇ ਪੜ੍ਹ ਸਕਦੇ ਹੋ ਸੋ ਦੇਖੋ ਇੱਥੇ ਲਿਖਿਆ ਰਿਹਾ ਕਿ ਡੈਬਿਟ ਅਮਾਊਂਟ 9,332 ਔਰ ਡੈਬਿਟ ਬੈਚ ਨੰਬਰ ਔਰ ਜੋ ਵੀ ਥੋੜ੍ਹਾ ਵਾਊਚਰ ਨੰਬਰ ਸੀਗਾ ਸੋ ਇੱਥੇ ਦੇਖੋ ਡੈਬਿਟ ਟ੍ਰਾਂਜੈਕਸ਼ਨ ਸਟੇਟਸ ਲਿਖਿਆ ਰਿਹਾ ਉਹ ਡੈਟ ਇਜ਼ ਪੈਂਡਿੰਗ ਆ ਰਿਹਾ ਸਾਡਾ ਕਿਉਂਕਿ ਹਜੇ ਤੱਕ ਇਹ ਜੋ ਹੈ ਅਸੀਂ ਬੈਂਕ ਵਿੱਚ ਦੇ ਕੇ ਆਉਂਦਾ ਪਰ ਹਜੇ ਕਲੀਅਰ ਨਹੀਂ ਹੋਇਆ ਮਤਲਬ ਕਿ ਵੈਂਡਰ ਦੇ ਅਕਾਊਂਟ ਵਿੱਚ ਸਾਡੀ ਪੇਮੈਂਟ ਨਹੀਂ ਗਈ ਸੋ ਇਸ ਤਰ੍ਹਾਂ ਤੁਸੀਂ ਇੱਥੋਂ ਚੈੱਕ ਕਰ ਸਕਦੇ ਹੋ ਅਗਰ ਤੁਹਾਡਾ ਇੱਥੋਂ ਕਲੀਅਰ ਹੋ ਗਿਆ ਹੋਵੇਗਾ ਤਾਂ ਇੱਥੇ ਡੈਬਿਟ ਸਕਸੈਸਫੁਲ ਲਿਖਿਆ ਹੋਵੇਗਾ ਸੋ ਇਸ ਤਰ੍ਹਾਂ ਤੁਸੀਂ ਜੋ ਹੈ ਆਪਣਾ ਚੈੱਕ ਕਰ ਸਕਦੇ ਹੋ ਕਿ ਤੁਹਾਡੀ ਜੋ ਪੇਮੈਂਟ ਹੈ ਵੈਂਡਰ ਦੇ ਅਕਾਊਂਟ ਵਿੱਚ ਟ੍ਰਾਂਸਫਰ ਹੋਈ ਜਾਂ ਨਹੀਂ ਸੋ ਇਸ ਤਰ੍ਹਾਂ ਹੀ ਦੇਖਿਆ ਜਾ ਸਕਦਾ ਹੈ ਸੋ ਹੁਣ ਆਪਾਂ ਚੈੱਕ ਕਰਨੀ ਹੈ ਜੀ ਕੈਸ਼ ਬੁੱਕ ਕਿ ਜੋ ਵੀ ਟ੍ਰਾਂਜੈਕਸ਼ਨ ਆਪਾਂ ਕੀਤੀਆਂ ਨੇ ਕਿਸ ਡੇਟ ਨੂੰ ਕੀਤੀਆਂ ਨੇ ਕਿੱਦਣ ਗ੍ਰਾਂਟ ਆਈ ਸੀ ਕਿਉਂਕਿ ਆਪਾਂ ਕੈਸ਼ ਬੁੱਕ ਲਿਖਣੀ ਹੁੰਦੀ ਹੈ ਸੋ ਇਹਦੇ ਲਈ ਤੁਸੀਂ ਇਸੇ ਪੇਜ ਦੇ ਉੱਪਰ ਰਹਿੰਦੇ ਹੋਏ ਜੋ ਦੇਖੋ ਉੱਪਰ ਆਪਸ਼ਨਸ ਚੈੱਕ ਕਰੋ ਐਕਸਪੈਂਡੀਚਰ ਤੋਂ ਬਾਅਦ ਲਿਖਿਆ ਰਿਹਾ ਮੋਨੀਟਰਿੰਗ ਤੁਸੀਂ ਮੋਨੀਟਰਿੰਗ ਦੀ ਆਪਸ਼ਨ ਨੂੰ ਸਿਲੈਕਟ ਕਰ ਲੈਣਾ ਹੈ ਸੋ ਮੋਨੀਟਰਿੰਗ ਨੂੰ ਟੱਚ ਕਰਦੇ ਹੀ ਕੁਛ ਨਾਮ ਖੁੱਲਣਗੇ ਤੁਸੀਂ ਇਹਦੇ ਵਿੱਚ ਜੋ ਸੈਕਿੰਡ ਨੰਬਰ 'ਤੇ ਆਪਸ਼ਨ ਆ ਰਹੀ ਹੈ M04 ਏਜੰਸੀ ਕੈਸ਼ ਬੁੱਕ ਤੁਸੀਂ ਇਸ ਨੂੰ ਸਿਲੈਕਟ ਕਰ ਲੈਣਾ ਹੈ ਇਸ ਨੂੰ ਸਿਲੈਕਟ ਕਰਨ ਤੋਂ ਬਾਅਦ ਕੁਛ ਇਸ ਤਰ੍ਹਾਂ ਦਾ ਇੰਟਰਫੇਸ ਜੋ ਹੈ ਤੁਹਾਡੇ ਫੋਨ ਉੱਪਰ ਖੁੱਲ ਜਾਵੇਗਾ ਸੋ ਤੁਸੀਂ ਇਹਦੇ ਵਿੱਚ ਸਭ ਤੋਂ ਪਹਿਲਾਂ ਲਿਖਿਆ ਰਿਹਾ ਸਕੀਮ ਨੇਮ ਸੋ ਸਕੀਮ ਨੇਮ ਦੇ ਉੱਪਰ ਜੋ ਕਲਿੱਕ ਕਰੋਗੇ ਤਾਂ ਇੱਥੇ ਤੁਹਾਡੇ ਸਾਹਮਣੇ ਸਕੀਮਸ ਖੁੱਲ ਜਾਣਗੀਆਂ ਅਗਰ ਤੁਸੀਂ ਕੈਸ਼ ਬੁੱਕ ਜੋ ਹੈ ਮਿਡ ਡੇ ਮੀਲ ਦੀ ਲਿਖਣੀ ਹੈ ਤਾਂ PB67 ਨੂੰ ਟੱਚ ਕਰ ਲਿਓ ਸਮਗਰ ਸਿੱਖਿਆ ਅਭਿਆਨ ਦੀ ਕਰਨੀ ਹੈ ਸੋ PB262 ਨੂੰ ਕਰ ਲਿਓ ਔਰ ਅਗਰ ਕਿਸੇ ਸੈਕੰਡਰੀ ਸਕੂਲ ਵਿੱਚ ਹੋ ਤਾਂ ਆਪਦੇ ਅਕੋਰਡਿੰਗ ਆਪਦੀ ਆਪਸ਼ਨ ਨੂੰ ਇੱਥੋਂ ਸਿਲੈਕਟ ਕਰ ਲਿਓ ਸੋ ਇਸ ਤੋਂ ਬਾਅਦ ਜੋ ਸੈਕਿੰਡ ਆਪਸ਼ਨ ਆ ਰਹੀ ਹੈ ਟ੍ਰਾਂਜੈਕਸ਼ਨ ਟਾਈਪ ਸੋ ਟ੍ਰਾਂਜੈਕਸ਼ਨ ਟਾਈਪ ਪਹਿਲਾਂ ਹੀ ਆਲ 'ਤੇ ਸਿਲੈਕਟ ਹੈ ਤੁਸੀਂ ਵੀ ਆਲ 'ਤੇ ਸਿਲੈਕਟ ਰਹਿ ਦੇਣਾ ਪਰ ਇਸ ਤੋਂ ਇਲਾਵਾ ਅਗਰ ਤੁਸੀਂ ਇਕੱਲਾ ਐਕਸਪੈਂਡੀਚਰ ਚੈੱਕ ਕਰਨਾ ਚਾਹੁੰਦੇ ਹੋ ਜਾਂ ਟ੍ਰਾਂਸਫਰ ਕਲੀਆਂ ਚੈੱਕ ਕਰਨੀ ਤਾਂ ਉਸ ਕਰਕੇ ਤੁਸੀਂ ਇਹਨੂੰ ਟੈਚ ਕਰਕੇ ਆਪਦਾ ਉਹ ਵੀ ਚੈੱਕ ਕਰ ਸਕਦੇ ਹੋ ਸੋ ਆਪਾਂ ਕਿਉਂਕਿ ਆਲ ਕਰਨਾ ਹੈ ਆਪਾਂ ਐਕਸਪੈਂਡੀਚਰ ਵੀ ਚੈੱਕ ਕਰਨਾ ਹੈ ਟ੍ਰਾਂਸਫਰ ਵੀ ਚੈੱਕ ਕਰਨਾ ਅਤੇ ਐਡਵਾਂਸ ਵੀ ਚੈੱਕ ਕਰਨਾ ਸੋ ਆਲ 'ਤੇ ਪਹਿਲਾਂ ਹੀ ਸਿਲੈਕਟ ਹੈਗੀ ਹੈ ਇਸ ਤੋਂ ਬਾਅਦ ਦੇਖੋ ਡੇਟ ਆ ਰਹੀ ਹੈ ਡੇਟ ਇਹਦੇ ਉੱਪਰ 1/4/2022 ਦੀ ਆ ਰਹੀ ਹੈ ਜੋ ਕਿ ਆਪਾਂ ਨੂੰ ਜੋ ਸਾਰੀਆਂ ਗ੍ਰਾਂਟਾਂ ਸੀਗੀਆਂ ਵਿਭਾਗ ਨੇ ਮਾਰਚ ਦੇ ਮਹੀਨੇ ਵਿੱਚ ਹੀ ਪਾਤੀਆਂ ਸੋ ਇਸ ਕਰਕੇ ਆਪਾਂ ਜੋ ਡੇਟ ਹੈ ਇੱਥੋਂ ਸਿਲੈਕਟ ਕਰ ਲੈਣੀ ਹੈ 1 ਮਾਰਚ ਤੋਂ ਲੈ ਕੇ 31 ਮਾਰਚ ਤੱਕ ਕਿਉਂਕਿ 31 ਮਾਰਚ ਤੋਂ ਬਾਅਦ ਪੋਰਟਲ ਬੰਦ ਹੋ ਗਿਆ ਸੀਗਾ ਪੋਰਟਲ ਬੰਦ ਨਹੀਂ ਹੋਇਆ ਯਾਨੀ ਕਿ ਗ੍ਰਾਂਟਾਂ ਆਪਣੀਆਂ ਲੈਪਸ ਹੋ ਗਈਆਂ ਨੇ ਸੋ 31 ਮਾਰਚ ਤੱਕ ਹੀ ਖਰਚ ਨਹੀਂ ਸੀਗੀਆਂ ਸੋ ਕਿਸੇ ਦੀ ਵੀ ਗ੍ਰਾਂਟ ਹੁਣ ਰਹਿੰਦੀ ਨਹੀਂ ਹੋਏਗੀ ਜੋ ਕਿ 31 ਮਾਰਚ ਤੋਂ ਬਾਅਦ ਖਰਚੇ ਤੋਂ ਰਹਿੰਦੀ ਹੋਵੇ ਕਿਉਂਕਿ ਪੋਰਟਲ ਜਾਮ ਸੀ ਕਾਫੀ ਸਕੂਲਾਂ ਦੀ ਰਹਿ ਵੀ ਗਈਆਂ ਨੇ ਸੋ ਆਪਾਂ ਇੱਥੇ 31 ਮਾਰਚ ਸਿਲੈਕਟ ਕਰ ਲੈਣਾ ਸੋ ਇਸ ਤਰ੍ਹਾਂ ਹੁਣ ਇਹ ਸਿਲੈਕਟ ਕਰਨ ਤੋਂ ਬਾਅਦ ਵਿਊ ਰਿਪੋਰਟ ਉੱਪਰ ਕਲਿੱਕ ਕਰ ਲੈਣਾ ਸੋ ਜਿਸ ਤਰ੍ਹਾਂ ਵਿਊ ਰਿਪੋਰਟ ਉੱਪਰ ਕਲਿੱਕ ਕਰੋਗੇ ਪ੍ਰੋਸੈਸਿੰਗ ਚੱਲੇਗੀ ਪ੍ਰੋਸੈਸਿੰਗ ਤੋਂ ਬਾਅਦ ਇਸ ਤਰ੍ਹਾਂ ਦਾ ਇੰਟਰਫੇਸ ਨੀਚੇ ਤੁਹਾਡੇ ਫੋਨ ਉੱਪਰ ਖੁੱਲ ਜਾਵੇਗਾ ਕਿਉਂਕਿ ਸਾਡੀ ਕੋਈ ਵੀ ਗ੍ਰਾਂਟ ਹਜੇ ਤੱਕ ਬੈਂਕ ਕੋਲੋਂ ਪਾਸ ਨਹੀਂ ਹੋਈ ਸੋ ਇੱਥੇ ਤੁਹਾਡਾ ਕੋਈ ਖਰਚਾ ਸ਼ੋਅ ਨਹੀਂ ਹੋ ਰਿਹਾ ਜਿਸ ਤਰ੍ਹਾਂ ਤੁਹਾਡੀਆਂ ਗ੍ਰਾਂਟਾਂ ਬੈਂਕ ਕੋਲੋਂ ਪਾਸ ਹੁੰਦੀਆਂ ਜਾਣਗੀਆਂ ਵੈਂਡਰ ਦੇ ਅਕਾਊਂਟ ਵਿੱਚ ਟ੍ਰਾਂਸਫਰ ਹੁੰਦੀਆਂ ਜਾਣਗੀਆਂ ਇੱਥੇ ਸਾਰੀ ਡਿਟੇਲ ਹੌਲੀ ਹੌਲੀ ਆਉਂਦੀ ਜਾਵੇਗੀ ਸੋ ਤੁਸੀਂ ਦੇਖ ਰਹੇ ਹੋ ਕਿ ਇੱਥੇ ਟ੍ਰਾਂਜੈਕਸ਼ਨ ਟਾਈਪ ਲਿਖਿਆ ਰਿਹਾ ਜਿੱਦਾਂ ਜਿੱਦਾਂ ਥੋੜੀ ਗ੍ਰਾਂਟਸ ਖਰਚ ਹੁੰਦੀਆਂ ਜਾਣਗੀਆਂ ਇੱਥੇ ਡਿਟੇਲਸ ਉਹਨਾਂ ਦੀ ਆਉਂਦੀ ਜਾਵੇਗੀ ਸੈਂਕਸ਼ਨ ਨੰਬਰ ਮਤਾ ਨੰਬਰ ਇੱਥੇ ਆਵੇਗਾ ਡੇਟ ਸਟੇਟਸ ਚੈੱਕ ਨੰਬਰ ਸੋ ਸਾਰੀ ਡਿਟੇਲ ਇੱਥੇ ਆਟੋਮੈਟਿਕਲੀ ਆ ਜਾਵੇਗੀ ਜਿਸ ਤਰ੍ਹਾਂ ਥੋੜੀਆਂ ਟ੍ਰਾਂਜੈਕਸ਼ਨ ਜੋ ਹੈ ਬੈਂਕ ਵਿੱਚੋਂ ਪਾਸ ਹੋਣੀਆਂ ਸ਼ੁਰੂ ਹੋ ਜਾਣਗੀਆਂ ਸੋ ਹੁਣ ਤੁਸੀਂ ਇਸ ਨੂੰ ਸੇਵ ਵੀ ਕਰ ਸਕਦੇ ਹੋ ਸੇਵ ਕਰਨ ਲਈ ਤੁਸੀਂ ਕੀ ਕਰਨਾ ਦੇਖੋ ਇਸ ਜਗ੍ਹਾ ਦੇ ਉੱਪਰ ਇੱਕ ਫਲੋਪੀ ਬਣੀ ਹੈ ਇਸ ਨੂੰ ਟੱਚ ਕਰਨਾ ਹੈ ਸੋ ਟੱਚ ਕਰਨ ਤੋਂ ਬਾਅਦ ਇੱਥੇ ਕੁਝ ਆਪਸ਼ਨਸ ਖੁੱਲਦੀਆਂ ਨੇ ਕਿ ਤੁਸੀਂ ਇਸ ਨੂੰ ਕਿਸ ਵਿੱਚ ਸੇਵ ਕਰਨਾ ਹੈ ਵਰਡ ਵਿੱਚ ਐਕਸਲ ਵਿੱਚ ਪਾਵਰ ਪੁਆਇੰਟ ਜਾਂ PDF ਦੇ ਵਿੱਚ ਸੋ ਮੈਂ ਤੁਹਾਨੂੰ ਸਲਾਹ ਦੂੰਗਾ ਕਿ ਅਗਰ ਤੁਸੀਂ ਮੋਬਾਈਲ 'ਤੇ ਕਰ ਰਹੇ ਹੋ ਤੁਸੀਂ ਇਸ ਨੂੰ PDF ਵਿੱਚ ਸੇਵ ਕਰ ਲਓ ਸੋ PDF ਨੂੰ ਟੱਚ ਕਰਨ ਤੋਂ ਬਾਅਦ ਆਟੋਮੈਟਿਕਲੀ ਇਹ ਤੁਹਾਡੇ ਫੋਨ ਦੇ ਵਿੱਚ ਸੇਵ ਹੋ ਜਾਵੇਗੀ ਔਰ ਇਸ ਤਰ੍ਹਾਂ ਦੀ ਆਪਸ਼ਨ ਆਵੇਗੀ ਕਿ ਤੁਸੀਂ PDF ਵਿੱਚ ਇਸਨੂੰ ਖੋਲ ਵੀ ਲੈਣਾ ਹੈ ਸੋ ਤੁਸੀਂ ਦੇਖ ਸਕਦੇ ਹੋ ਕਿ ਤੁਹਾਡੇ ਫੋਨ ਦੇ ਵਿੱਚ ਇਹ ਜੋ ਸੇਵ ਹੋ ਚੁੱਕੀ ਹੈ ਔਰ ਨੀਚੇ ਡਿਟੇਲ ਖਾਲੀ ਇਸ ਕਰਕੇ ਨਜ਼ਰ ਆ ਰਹੀ ਕਿਉਂਕਿ ਸਾਡੇ ਸਕੂਲ ਦੀ ਕੋਈ ਵੀ ਜੋ ਗ੍ਰਾਂਟ ਹੈ ਹਜੇ ਤੱਕ ਬੈਂਕ ਵੱਲੋਂ ਕਲੀਅਰ ਨਹੀਂ ਕੀਤੀ ਗਈ ਕਿਉਂਕਿ ਸਾਰੀਆਂ ਬੈਂਕਾਂ ਵਿੱਚ ਕਾਫੀ ਰਸ਼ ਚੱਲ ਰਿਹਾ ਸੋ ਸਾਰੇ ਸਕੂਲਾਂ ਵੱਲੋਂ ਉੱਥੇ ਪਰਚੀਆਂ ਦਿੱਤੀਆਂ ਗਈਆਂ ਹਨ PPS ਦਿੱਤੇ ਗਏ ਨੇ ਔਰ PPA ਹੌਲੀ ਹੌਲੀ ਬੈਂਕ ਵੱਲੋਂ 1-2 ਦਿਨਾਂ ਵਿੱਚ ਜਨਰੇਟ ਕਰਕੇ ਪਾਸ ਕਰਕੇ ਵੈਂਡਰ ਦੇ ਖਾਤੇ ਵਿੱਚ ਜਿਵੇਂ ਪੇਮੈਂਟ ਜਾਣਗੀਆਂ ਸੋ ਇੱਥੇ ਉਹ ਡਿਟੇਲ ਵੀ ਆਉਣ ਲੱਗ ਜਾਵੇਗੀ ਸੋ ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਔਰ